ਸਤਿ ਸ਼੍ਰੀ ਅਕਾਲ। ਵਰਲਡ ਨਿਊਜ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗੁਰਿੰਦਰ ਸਿੰਘ। ਖਬਰਾਂ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਨੇਪਾਲ ਦੇ ਵਿੱਚ ਜ਼ਬਰਦਸਤ ਆਇਆ ਭੂਚਾਲ, 70 ਲੋਕਾਂ ਦੀ ਮੌਤ, ਦਰਜਨਾਂ ਜ਼ਖਮੀ। ਭੂਚਾਲ ਦਾ ਕੇਂਦਰ ਕਾਠਮੰਡੂ ਤੋਂ 250 ਮੀਲ ਦੂਰ ਜਾਜਰਕੋਟ ਦੇ ਵਿੱਚ। ਇਜ਼ਰਾਈਲ ਹਮਾਸ ਜੰਗ ਦੇ ਵਿਚਕਾਰ ਡੈਨਮਾਰਕ ਨੇ ਕੀਤਾ ਇਜ਼ਰਾਈਲ ਦਾ ਸਮਰਥਨ। ਇਜ਼ਰਾਈਲ ਉੱਤੇ ਹਮਾਸ ਵੱਲੋਂ ਕੀਤੇ ਗਏ ਹਮਲੇ ਦੀ ਕੀਤੀ ਨਿੰਦਿਆ। ਮੈਕਸੀਕੋ ਦੇ ਵਿੱਚ ਤੂਫਾਨ ਓਟਿਸ ਦੀ ਤਬਾਹੀ ਤੋਂ ਬਾਅਦ ਪਾਣੀ ਨੂੰ ਤਰਸੇ ਲੋਕ। ਮੀਂਹ ਦੇ ਜਮ੍ਹਾਂ ਹੋਏ ਪਾਣੀ ਨਾਲ ਕੱਪੜੇ ਧੋਣ ਲਈ ਹਨ ਲੋਕ ਮਜਬੂਰ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਉੱਤਰ ਪੱਛਮੀ ਨੇਪਾਲ ਦੇ ਜ਼ਿਲ੍ਹਿਆਂ ਦੇ ਵਿੱਚ ਇੱਕ ਸ਼ਕਤੀਸ਼ਾਲੀ ਭੂਚਾਲ ਆਇਆ ਤੇ ਅਧਿਕਾਰੀਆਂ ਨੇ ਕਿਹਾ ਹੈ ਕਿ ਘੱਟੋ-ਘੱਟ 70 ਲੋਕ ਮਾਰੇ ਗਏ ਨੇ ਅਤੇ ਦਰਜਨਾਂ ਜ਼ਖਮੀ ਹਨ। ਜਦੋਂ ਕਿ ਬਚਾਅ ਟੀਮਾਂ ਨੇ ਪਹਾੜੀ ਪਿੰਡਾਂ ਦੀ ਖੋਜ ਕੀਤੀ। ਅਧਿਕਾਰੀਆਂ ਨੇ ਕਿਹਾ ਹੈ ਕਿ ਮਰਨ ਵਾਲਿਆਂ ਦੀ ਗਿਣਤੀ ਵਧਣ ਦਾ ਖਦਸ਼ਾ ਹੈ ਕਿਉਂਕਿ ਕਈ ਥਾਵਾਂ ਉੱਤੇ ਸੰਚਾਰ ਬੰਦ ਹੋ ਚੁੱਕਿਆ ਹੈ। ਭੂਚਾਲ ਜੋ ਕਿ ਉਦੋਂ ਆਇਆ ਜਦੋਂ ਬਹੁਤ ਸਾਰੇ ਲੋਕ ਪਹਿਲਾਂ ਹੀ ਆਪਣੇ ਘਰਾਂ ਦੇ ਵਿੱਚ ਸੌਂ ਰਹੇ ਸਨ। ਭਾਰਤ ਦੀ ਰਾਜਧਾਨੀ ਨਵੀਂ ਦਿੱਲੀ ਵਿੱਚ 800 ਕਿਲੋਮੀਟਰ ਤੋਂ ਵੱਧ ਦੂਰ ਇਹ ਝਟਕਾ ਮਹਿਸੂਸ ਕੀਤਾ ਗਿਆ। ਤਾਜ਼ਾ ਭੂਚਾਲ ਦੇ ਝਟਕੇ ਦਿੱਲੀ ਦੇ ਨਾਲ ਲੱਗਦੇ ਨੋਇਡਾ ਅਤੇ ਗ੍ਰੇਟਰ ਨੋਇਡਾ ਦੇ ਕੁਝ ਹਿੱਸਿਆਂ ਦੇ ਵਿੱਚ ਵੀ ਮਹਿਸੂਸ ਕੀਤੇ ਗਏ, ਜਿਸ ਕਾਰਨ ਉੱਚੀਆਂ ਇਮਾਰਤਾਂ ਦੇ ਵਿੱਚ ਰਹਿਣ ਵਾਲੇ ਬਹੁਤ ਸਾਰੇ ਲੋਕਾਂ ਨੂੰ ਆਪਣੀਆਂ ਇਮਾਰਤਾਂ ਤੋਂ ਬਾਹਰ ਆਉਣ ਲਈ ਮਜਬੂਰ ਹੋਣਾ ਪਿਆ। ਬਸਤੀ, ਬਾਰਾਬੰਕੀ, ਫਿਰੋਜ਼ਾਬਾਦ, ਅਮੇਠੀ, ਗੋਂਡਾ, ਪ੍ਰਤਾਪਗੜ੍ਹ, ਭਦੋਹੀ, ਬਹਿਰਾਈਚ, ਗੋਰਖਪੁਰ ਅਤੇ ਦੇਵਰੀਆ ਵਰਗੇ ਜ਼ਿਲ੍ਹਿਆਂ ਦੇ ਵਿੱਚ ਵੀ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ। ਬਿਹਾਰ ਦੇ ਵਿੱਚ ਕਈ ਥਾਵਾਂ ਉੱਤੇ ਭੂਚਾਲ ਦੇ ਝਟਕੇ ਲੱਗੇ ਨੇ। ਰਾਜ ਦੀ ਰਾਜਧਾਨੀ ਪਟਨਾ ਤੋਂ ਇਲਾਵਾ ਭਾਰਤ ਨੇਪਾਲ ਸਰਹੱਦ ਦੇ ਕਟਿਹਾਰ, ਮੋਤੀਹਾਰੀ ਅਤੇ ਕਈ ਹੋਰ ਜ਼ਿਲ੍ਹਿਆਂ ਦੇ ਵਿੱਚ ਭੂਚਾਲ ਦੇ ਝਟਕੇ ਲੱਗੇ ਨੇ। ਅਮਰੀਕੀ ਭੂ ਵਿਗਿਆਨੀ ਸਰਵੇਖਣ ਨੇ ਕਿਹਾ ਹੈ ਕਿ ਭੂਚਾਲ ਦੀ ਸ਼ੁਰੂਆਤੀ ਤੀਬਰਤਾ 5.6 ਸੀ ਅਤੇ ਇਹ 11 ਮੀਲ ਦੀ ਡੂੰਘਾਈ ਉੱਤੇ ਆਇਆ। ਨੇਪਾਲ ਦੇ ਰਾਸ਼ਟਰੀ ਭੂਚਾਲ ਨਿਗਰਾਨੀ ਅਤੇ ਖੋਜ ਕੇਂਦਰ ਨੇ ਕਿਹਾ ਹੈ ਕਿ ਇਸ ਦਾ ਕੇਂਦਰ ਨੇਪਾਲ ਦੀ ਰਾਜਧਾਨੀ ਕਾਠਮੰਡੂ ਤੋਂ ਲਗਭਗ 250 ਮੀਲ ਉੱਤਰ ਪੂਰਬ ਦੇ ਵਿੱਚ ਜਾਜਰਕੋਟ ਦੇ ਵਿੱਚ ਸੀ। ਪੁਲਿਸ ਅਧਿਕਾਰੀ ਨਰਵਰਾਜ ਪਟਾਰਾਈ ਨੇ ਟੈਲੀਫੋਨ ਉੱਤੇ ਦੱਸਿਆ ਹੈ ਕਿ ਭੂਚਾਲ ਕਾਰਨ ਰੁਕਮ ਜ਼ਿਲ੍ਹੇ ਵਿੱਚ ਘੱਟੋ-ਘੱਟ 35 ਲੋਕਾਂ ਦੀ ਮੌਤ ਹੋਈ ਹੈ, ਜਿੱਥੇ ਕਈ ਘਰ ਢਹਿ ਗਏ ਨੇ। ਪਟਾਰਾਈ ਨੇ ਕਿਹਾ ਹੈ ਕਿ 30 ਜ਼ਖਮੀ ਲੋਕਾਂ ਨੂੰ ਪਹਿਲਾਂ ਹੀ ਸਥਾਨਕ ਹਸਪਤਾਲ ਲਿਆਂਦਾ ਗਿਆ ਹੈ। ਸਰਕਾਰੀ ਪ੍ਰਸ਼ਾਸਨ ਦੇ ਅਧਿਕਾਰੀ ਹਰੀਸ਼ ਚੰਦਰ ਸ਼ਰਮਾ ਨੇ ਦੱਸਿਆ ਹੈ ਕਿ ਨੇੜਲੇ ਜਾਜਰਕੋਟ ਜ਼ਿਲ੍ਹੇ ਦੇ ਵਿੱਚ 34 ਮੌਤਾਂ ਦੀ ਪੁਸ਼ਟੀ ਹੋਈ ਹੈ। ਉਹਨਾਂ ਕਿਹਾ ਹੈ ਕਿ ਸੁਰੱਖਿਆ ਅਧਿਕਾਰੀ ਹਨੇਰੇ ਦੇ ਵਿੱਚ ਢਹਿ ਢੇਰੀ ਹੋਏ ਘਰਾਂ ਵਿੱਚੋਂ ਮ੍ਰਿਤਕਾਂ ਅਤੇ ਜ਼ਖਮੀਆਂ ਨੂੰ ਕੱਢਣ ਲਈ ਪਿੰਡ ਵਾਸੀਆਂ ਨਾਲ ਕੰਮ ਕਰ ਰਹੇ ਨੇ, ਪਰ ਉਹਨਾਂ ਨੇ ਕਿਹਾ ਹੈ ਕਿ ਕੁਝ ਥਾਵਾਂ ਉੱਤੇ ਪਹੁੰਚਣਾ ਮੁਸ਼ਕਲ ਸੀ ਕਿਉਂਕਿ ਭੂਚਾਲ ਅਤੇ ਇਸ ਦੇ ਬਾਅਦ ਦੇ ਝਟਕਿਆਂ ਕਾਰਨ ਜ਼ਮੀਨ ਖਿਸਕਣ ਕਾਰਨ ਕੁਝ ਸੜਕਾਂ ਬੰਦ ਹੋ ਗਈਆਂ ਸਨ। ਪਹਾੜੀ ਨੇਪਾਲ ਦੇ ਵਿੱਚ ਭੂਚਾਲ ਆਮ ਹਨ। 2015 ਦੇ ਵਿੱਚ 7.8 ਤੀਬਰਤਾ ਦੇ ਭੂਚਾਲ ਦੇ ਵਿੱਚ ਲਗਭਗ ਉਸ ਸਮੇਂ 9000 ਲੋਕ ਮਾਰੇ ਗਏ ਸਨ ਅਤੇ ਲਗਭਗ 1 ਮਿਲੀਅਨ ਦੇ ਢਾਂਚੇ ਨੂੰ ਨੁਕਸਾਨ ਪਹੁੰਚਿਆ ਸੀ। ਬਲੋਚਿਸਤਾਨ ਦੇ ਵਿੱਚ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਦੀ ਜ਼ਮੀਨੀ ਹਕੀਕਤ ਉੱਤੇ ਗੱਲ ਕਰਦਿਆਂ ਬਲੋਚ ਮਨੁੱਖੀ ਅਧਿਕਾਰ ਕੌਂਸਲ ਦੇ ਜਨਰਲ ਸਕੱਤਰ ਕੰਬਰ ਮਲਿਕ ਬਲੋਚ ਨੇ ਸੰਯੁਕਤ ਰਾਸ਼ਟਰ ਤੋਂ ਮੰਗ ਕੀਤੀ ਹੈ ਕਿ ਉਹ ਬਲੋਚਿਸਤਾਨ ਦੇ ਵਿੱਚ ਅਤਿਆਚਾਰਾਂ ਦੇ ਲਈ ਪਾਕਿਸਤਾਨ ਨੂੰ ਜਵਾਬਦੇਹ ਬਣਾਏ। ਉਹਨਾਂ ਨੇ ਕਿਹਾ ਹੈ ਕਿ ਪਾਕਿਸਤਾਨ ਦੇ ਅਧਿਕਾਰੀਆਂ ਨੇ ਬਲੂਚ ਲੋਕਾਂ ਵਿਰੁੱਧ ਆਪਣੀਆਂ ਦਮਨਕਾਰੀ ਨੀਤੀਆਂ ਜਾਰੀ ਰੱਖੀਆਂ ਹਨ। ਉਹਨਾਂ ਕਿਹਾ ਹੈ ਕਿ ਪਾਕਿਸਤਾਨ ਦੇ ਵਿੱਚ ਮੀਡੀਆ ਬਲੈਕਆਊਟ ਹੈ, ਇਸ ਲਈ ਬਲੋਚਿਸਤਾਨ ਦੇ ਨਾਲ ਸੰਬੰਧਿਤ ਖਬਰਾਂ ਮੁੱਖ ਧਾਰਾ ਮੀਡੀਆ ਦੇ ਵਿੱਚ ਪ੍ਰਕਾਸ਼ਿਤ ਨਹੀਂ ਹੁੰਦੀਆਂ। In social media, certainly there is media blackout in Pakistan. So the news coming from whatsoever the happenings in Balochistan do not make it to the mainstream media. People who are calling for their right to self-determination, even the people who even support these demands, are being forcibly abducted and extrajudicially killed. So, and according to the data that the Baloch human rights collected, which were verified by the different human rights organizations, only in the
first 6 months of the 2023, 160 people were abducted by the Pakistani security forces, and 10 of those missing persons were then extrajudicially killed. And it is important to know that the data, when we analyze those data, we realize that the majority of the victims are minors, and particularly students. And the victims also include women and children. And we are concerned because the women and children are also vulnerable to sexual violence during their disappearance. You said that women, children are now being targeted. Who are targeting them? Who are targeting them? Why they are being targeted? In Balochistan, the human rights violations, they happen. These human rights violations are state-sponsored human rights violations, and the security forces, particularly the Frontier Corps, the intelligence agencies, and their manufactured and nourished Dutch squads, who are mainly the religious fanatics and the outcasts, the socially outcasts. ਅਮਰੀਕਾ ਦੇ ਵਿਦੇਸ਼ ਮੰਤਰੀ ਐਂਟਨੀ ਬਲਿੰਕਨ ਨੇ ਇਜ਼ਰਾਈਲ ਨੂੰ ਕਿਹਾ ਹੈ ਕਿ ਗਾਜ਼ਾ ਦੇ ਵਿੱਚ ਫਲਸਤੀਨੀ ਲੋਕਾਂ ਦੀ ਸੁਰੱਖਿਆ ਲਈ ਹੋਰ ਵਧੇਰੇ ਕਦਮ ਚੁੱਕੇ ਜਾਣ ਦੀ ਲੋੜ ਹੈ। ਉਨ੍ਹਾਂ ਕਿਹਾ ਹੈ ਕਿ ਜੇਕਰ ਹਮਦਰਦੀ ਵਾਲਾ ਕੋਈ ਕਦਮ ਨਾ ਚੁੱਕਿਆ ਗਿਆ ਤਾਂ ਸ਼ਾਂਤੀ ਲਈ ਕੋਈ ਵੀ ਭਾਈਵਾਲ ਨੇੜੇ ਨਹੀਂ ਢੁਕੇਗਾ। ਗਾਜ਼ਾ ਵਿੱਚ ਹੋਰ ਵਧੇਰੇ ਮਾਨਵੀ ਸਹਾਇਤਾ ਪਹੁੰਚਾਉਣ ਉੱਤੇ ਜ਼ੋਰ ਦੇਣ ਲਈ ਬਲਿੰਕਨ ਤੀਜੀ ਵਾਰ ਇਜ਼ਰਾਈਲ ਪਹੁੰਚੇ ਹਨ। ਉਨ੍ਹਾਂ ਇਜ਼ਰਾਈਲੀ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਅਤੇ ਰਾਸ਼ਟਰਪਤੀ ਇਸਾਕ ਹਰਜ਼ੋਗ ਨਾਲ ਮੁਲਾਕਾਤ ਕੀਤੀ। ਜਾਣਕਾਰੀ ਮੁਤਾਬਕ ਨੇਤਨਯਾਹੂ ਨੇ ਕਿਹਾ ਹੈ ਕਿ ਜਦੋਂ ਤੱਕ ਕੈਦੀਆਂ ਨੂੰ ਹਮਾਸ ਰਿਹਾ ਨਹੀਂ ਕਰ ਦਿੰਦਾ, ਇਜ਼ਰਾਈਲ ਜੰਗ ਨਹੀਂ ਰੋਕੇਗਾ। ਉਨ੍ਹਾਂ ਹਿਜ਼ਬੁੱਲਾ ਮੁਖੀ ਸਈਦ ਹਸਨ ਨਸਰੱਲਾ ਨੂੰ ਚੇਤਾਵਨੀ ਦਿੱਤੀ ਹੈ ਕਿ ਜੇਕਰ ਇਜ਼ਰਾਈਲ ਦੇ ਉੱਤਰੀ ਇਲਾਕਿਆਂ ਵਿੱਚ ਕੋਈ ਹਿਮਾਕਤ ਕੀਤੀ ਤਾਂ ਉਸ ਦੇ ਗੰਭੀਰ ਸਿੱਟੇ ਨਿਕਲਣਗੇ। ਜੰਗ ਸ਼ੁਰੂ ਹੋਣ ਦੇ ਕਰੀਬ 1 ਮਹੀਨੇ ਬਾਅਦ ਨਸਰੱਲਾ ਦਾ ਪਹਿਲੀ ਵਾਰ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਹੈ ਕਿ ਅਮਰੀਕੀ ਚੇਤਾਵਨੀ ਦੇ ਬਾਵਜੂਦ ਉਹਨਾਂ ਦੇ ਲੜਾਕੇ ਇਜ਼ਰਾਈਲ ਹਮਾਸ ਜੰਗ ਤੋਂ ਪਿੱਛੇ ਨਹੀਂ ਹਟਣਗੇ। ਟੀਵੀ ਉੱਤੇ ਪ੍ਰਸਾਰਿਤ ਹੋਏ ਭਾਸ਼ਣ ਦੇ ਵਿੱਚ ਹਿਜ਼ਬੁੱਲਾ ਮੁਖੀ ਨੇ ਜੰਗ ਵਿੱਚ ਖੁੱਲ੍ਹ ਕੇ ਸ਼ਾਮਲ ਹੋਣ ਸੰਬੰਧੀ ਕੋਈ ਗੱਲ ਨਹੀਂ ਕੀਤੀ। ਉਹਨਾਂ ਨੇ ਕਿਹਾ ਹੈ ਕਿ ਇਜ਼ਰਾਈਲ ਉੱਤੇ ਹਮਲੇ ਦਾ ਫੈਸਲਾ ਹਮਾਸ ਨੇ ਹੀ ਲਿਆ ਸੀ ਅਤੇ ਹਿਜ਼ਬੁੱਲਾ ਦੀ ਉਸ ਦੇ ਵਿੱਚ ਕੋਈ ਭੂਮਿਕਾ ਨਹੀਂ ਹੈ। ਹਮਾਸ ਦੇ ਸਹਿਯੋਗੀ ਹਿਜ਼ਬੁੱਲਾ ਨੇ ਵੀਰਵਾਰ ਨੂੰ ਉੱਤਰੀ ਇਲਾਕੇ ਵਿੱਚ ਇਜ਼ਰਾਈਲੀ ਮੋਰਚਿਆਂ ਉੱਤੇ ਡਰੋਨ, ਮੋਰਟਾਰ ਅਤੇ ਆਤਮਘਾਤੀ ਡਰੋਨਾਂ ਰਾਹੀਂ ਹਮਲੇ ਕੀਤੇ। ਇਜ਼ਰਾਈਲੀ ਫੌਜ ਨੇ ਕਿਹਾ ਹੈ ਕਿ ਉਸਨੇ ਜੰਗੀ ਜਹਾਜ਼ਾਂ ਅਤੇ ਹੈਲੀਕਾਪਟਰਾਂ ਰਾਹੀਂ ਜਵਾਬੀ ਕਾਰਵਾਈ ਕੀਤੀ। ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਨੇ ਮਾਨਵੀ ਸਹਾਇਤਾ ਪਹੁੰਚਾਏ ਜਾਣਾ ਯਕੀਨੀ ਬਣਾਉਣ ਲਈ ਥੋੜ੍ਹੇ ਸਮੇਂ ਵਾਸਤੇ ਜੰਗਬੰਦੀ ਦੀ ਸਲਾਹ ਦਿੱਤੀ ਹੈ। ਬਲਿੰਕਨ ਦੇ ਇਸ ਦੌਰੇ ਦਾ ਮਕਸਦ ਫਲਸਤੀਨ ਦੇ ਲਈ ਰਾਹਤ ਸਮੱਗਰੀ ਦੀ ਸਪਲਾਈ ਦੀ ਇਜਾਜ਼ਤ ਅਤੇ ਵਿਦੇਸ਼ੀ ਨਾਗਰਿਕਾਂ ਅਤੇ ਜ਼ਖਮੀਆਂ ਦੀ ਨਿਕਾਸੀ ਦਾ ਰਾਹ ਪੱਧਰਾ ਕਰਨਾ ਹੈ। ਉਂਝ ਬੀਤੇ 2 ਦਿਨਾਂ ਦੇ ਵਿੱਚ ਕਰੀਬ 800 ਵਿਅਕਤੀ ਉੱਥੋਂ ਕੱਢੇ ਜਾ ਚੁੱਕੇ ਨੇ। ਵਾਈਟ ਹਾਊਸ ਦੇ ਕੌਮੀ ਸੁਰੱਖਿਆ ਸਲਾਹਕਾਰ ਜੌਨ ਕਿਰਬੀ ਨੇ ਕਿਹਾ ਹੈ ਕਿ ਅਮਰੀਕਾ ਜੰਗਬੰਦੀ ਦੀ ਨਹੀਂ ਸਗੋਂ ਆਰਜ਼ੀ ਤੌਰ ਉੱਤੇ ਖਿੱਤੇ ਵਿੱਚ ਜੰਗ ਰੋਕਣ ਦੀ ਹਮਾਇਤ ਕਰ ਰਿਹਾ ਹੈ। ਉਧਰ ਇਜ਼ਰਾਈਲ ਹਮਾਸ ਵਿਚਕਾਰ ਚੱਲ ਰਹੇ ਯੁੱਧ ਦੌਰਾਨ ਡੈਨਮਾਰਕ ਨੇ ਵੀ ਇਜ਼ਰਾਈਲ ਦਾ ਸਮਰਥਨ ਕਰਨ ਦਾ ਐਲਾਨ ਕੀਤਾ। ਇਜ਼ਰਾਈਲ ਉੱਤੇ ਹਮਾਸ ਦੇ ਹਮਲੇ ਦੀ ਨਿੰਦਿਆ ਕਰਦੇ ਹੋਏ ਭਾਰਤ ਵਿੱਚ ਡੈਨਮਾਰਕ ਦੇ ਰਾਜਦੂਤ ਫਰੈਡੀ ਸਵੈਨੇ ਨੇ ਕਿਹਾ ਹੈ ਕਿ ਇਜ਼ਰਾਈਲ ਹਮਾਸ ਸੰਘਰਸ਼ ਅੱਤਵਾਦ ਦਾ ਨਾਮ ਹੈ। ਫਰੈਡੀ ਨੇ ਇਹ ਵੀ ਕਿਹਾ ਹੈ ਕਿ ਹਮਲੇ ਦੀ ਨਿਖੇਧੀ ਕਰਨੀ ਬਣਦੀ ਸੀ। ਦੂਜੇ ਪਾਸੇ ਫਰੈਡੀ ਨੇ ਗਾਜ਼ਾ ਵਿੱਚ ਮਨੁੱਖਤਾਵਾਦੀ ਸਹਾਇਤਾ ਦਾ ਸਮਰਥਨ ਵੀ ਕੀਤਾ। ਇਸ ਤੋਂ ਇਹ ਸਾਬਤ ਹੁੰਦਾ ਹੈ ਕਿ ਇਜ਼ਰਾਈਲ ਦੀਆਂ ਕਰੂਰ ਨੀਤੀਆਂ ਵਿੱਚ ਡੈਨਮਾਰਕ ਵੀ ਉਸ ਦਾ ਭਾਗੀਦਾਰ ਹੈ। When we woke up to the atrocities on the 7th of October, we condemned that with many other countries. It was a terror conducted by a terror movement called Hamas. It had to be condemned, and it was condemned. Then, of course, we have also expressed our support for the humanitarian aspects, and with day by day situations, of course, we're looking into how can we help the civilians who have been caught in this, let's say, war. Do we also have Danish civilians in Israel and Gaza? Have you heard of any casualties so far? We have not, to my knowledge, heard of any casualties. There are some, as per indications that we have, but how many, where they are, no idea.
And are you sending humanitarian aid to Gaza? Yes, big time. And I think, in fact, our foreign minister spoke with the Palestinian Authority today to also to discuss how to help the Gaza Strip and the civilians, of course, mainly, how to help them. What can we do? How can we let's say, relieve them from the pains that they are, of course, suffering day by day from. ਉੱਤਰ ਪੂਰਬੀ ਆਈਸਲੈਂਡ ਦੇ ਵੈਸਟ ਫਜ਼ੋਰਜ਼ ਖੇਤਰ ਦੇ ਵਿੱਚ ਪਿਛਲੇ ਹਫ਼ਤੇ ਕੈਪਚਰ ਕੀਤੇ ਗਏ ਡਰੋਨ ਫੁਟੇਜ ਦੇ ਵਿੱਚ ਮੱਛੀ ਦੀਆਂ ਜੂਆਂ ਸੈਲਮਨ ਫਾਰਮ ਦੇ ਵਿੱਚ ਦਿਖਾਈ ਦਿੱਤੀਆਂ, ਜਿਸ ਦੇ ਵਿੱਚ ਮੱਛੀਆਂ ਦੇ ਮਾਸ ਦੇ ਵੱਡੇ ਹਿੱਸੇ ਗਾਇਬ ਸਨ। ਲਗਭਗ 10,000 ਮੱਛੀਆਂ ਇਸ ਬਿਮਾਰੀ ਨਾਲ ਪੀੜਤ ਨੇ। ਵਾਤਾਵਰਣ ਕਾਰਕੁਨ ਵੀਗਾ ਗ੍ਰੇਟਸਟੋਰੀਟਰ ਦਾ ਕਹਿਣਾ ਹੈ ਕਿ ਆਈਸਲੈਂਡ ਦੇ ਸੈਲਮਨ ਫਾਰਮ ਦੇ ਵਿੱਚ ਮੱਛੀ ਦੀਆਂ ਜੂਆਂ ਦੇ ਪ੍ਰਕੋਪ ਨਾਲ ਈਕੋਸਿਸਟਮ ਲਈ ਵੱਡੇ ਜ਼ੋਖਮ ਹੋ ਸਕਦੇ ਨੇ। And it was just in the news that they were just slaughtering a lot of fishes because of sea lices. So I just decided to go and take a look. And just put my drone out and flew out over the pans. And there was a boat from Norway called Hortafort number 3. Actually, there are 3 boats from Norway now in Iceland, pumping up dead fishes, slaughtering them. And as soon as I start zooming in the pens, then this is what I saw. All the fish with skinless head, meat is gone, fish dying. There was not one healthy fish in the pens that I was looking into. The only thing I was expecting to see was just big ships pumping up dead fish, and I was not expecting to see all the fishes, some of them were dead, some of them were dying, some blind. They are swimming into the pans and just basically been eating alive. All the fishes. It's the sea lices. You have so many fish in a small area. There are not so strong currents, and the sea lice comes from the ocean, and it just becomes a plague. When the sea lices hit the pans, it just exploded. They lost control of it. 3-4 weeks before that, they were just putting pesticide in all the pans to try to kill the lices. But that was not enough. There are many people that say they have never seen anything like this before. In 10, 15, 20 years, up to 30 years. The risk is really big. The risk can be that we infect our wild salmon, the trout. If the fish escape is like they did a couple of weeks ago or last summer. ਆਸਟ੍ਰੇਲੀਆ ਦੇ ਪ੍ਰਧਾਨ ਮੰਤਰੀ ਐਂਥਨੀ ਅਲਬਾਨੀਜ਼ 3 ਦਿਨਾਂ ਚੀਨ ਦੌਰੇ ਉੱਤੇ ਹਨ। ਪਿਛਲੇ 7 ਸਾਲਾਂ ਵਿੱਚ ਚੀਨ ਦਾ ਦੌਰਾ ਕਰਨ ਵਾਲੇ ਅਲਬਾਨੀਜ਼ ਦੇਸ਼ ਦੇ ਪਹਿਲੇ ਪ੍ਰਧਾਨ ਮੰਤਰੀ ਹੋਣਗੇ, ਜਿਸ ਤੋਂ ਪਤਾ ਲੱਗਦਾ ਹੈ ਕਿ ਦੋਵਾਂ ਦੇਸ਼ਾਂ ਦੇ ਦੁਵੱਲੇ ਸਬੰਧਾਂ ਵਿੱਚ ਸੁਧਾਰ ਹੋਇਆ ਹੈ। ਵਪਾਰ ਅਤੇ ਸੁਰੱਖਿਆ ਨੂੰ ਲੈ ਕੇ ਦੋਵਾਂ ਦੇਸ਼ਾਂ ਵਿਚਾਲੇ ਕਈ ਮਤਭੇਦ ਰਹੇ ਨੇ, ਜੋ ਅਜੇ ਤੱਕ ਸੁਲਝ ਨਹੀਂ ਸਕੇ। ਕੰਜ਼ਰਵੇਟਿਵ ਪਾਰਟੀ ਦੇ 9 ਸਾਲਾਂ ਦੇ ਸ਼ਾਸਨ ਤੋਂ ਬਾਅਦ ਪਿਛਲੇ ਸਾਲ ਅਲਬਾਨੀਜ਼ ਦੀ ਕੇਂਦਰ ਖੱਬੇ ਪੱਖੀ ਸਰਕਾਰ ਨੇ ਤਣਾਅ ਨੂੰ ਘੱਟ ਕਰਨ ਦੇ ਯਤਨ ਸ਼ੁਰੂ ਕੀਤੇ ਸਨ। ਉਹਨਾਂ ਦਾ 3 ਦਿਨਾਂ ਦੌਰਾ ਅੱਜ ਤੋਂ ਸ਼ੁਰੂ ਹੋ ਗਿਆ ਹੈ, ਜਿਸ ਦੇ ਵਿੱਚ ਉਹ ਸ਼ੰਘਾਈ ਅਤੇ ਬੀਜ਼ਿੰਗ ਜਾਣਗੇ। ਹਾਲਾਂਕਿ ਉਸ ਦੀ ਯਾਤਰਾ ਦੇ ਪ੍ਰੋਗਰਾਮ ਬਾਰੇ ਇਸ ਸਮੇਂ ਬਹੁਤ ਸੀਮਤ ਜਾਣਕਾਰੀ ਉਪਲਬਧ ਹੈ। ਚੀਨੀ ਨੇਤਾ ਸ਼ੀ ਜਿਨਪਿੰਗ ਨੇ 2016 ਦੇ ਵਿੱਚ 6 ਮਹੀਨਿਆਂ ਵਿੱਚ 2 ਵਾਰ ਆਸਟ੍ਰੇਲੀਆ ਦੇ ਪ੍ਰਧਾਨ ਮੰਤਰੀ ਨਾਲ ਮੁਲਾਕਾਤ ਕੀਤੀ, ਪਰ ਉਦੋਂ ਤੋਂ ਚੀਨ ਨੇ ਚੋਟੀ ਦੇ ਮੰਤਰੀ ਪੱਧਰੀ ਸੰਪਰਕ ਤੋੜ ਦਿੱਤੇ ਸਨ। 2020 ਤੋਂ ਰਸਮੀ ਅਤੇ ਗੈਰ ਰਸਮੀ ਵਪਾਰਕ ਪਾਬੰਦੀਆਂ ਕਾਰਨ ਆਸਟ੍ਰੇਲੀਆਈ ਬਰਾਮਦਕਾਰਾਂ ਨੂੰ $13 ਬਿਲੀਅਨ ਤੱਕ ਦਾ ਨੁਕਸਾਨ ਹੋਇਆ ਹੈ। ਬਹੁਤ ਸਾਰੇ ਲੋਕਾਂ ਦਾ ਮੰਨਣਾ ਹੈ ਕਿ ਵਪਾਰਕ ਬਾਈਕਾਟ ਨਾਲ ਆਰਥਿਕ ਸੰਕਟ ਵਿੱਚ ਘਿਰੇ ਚੀਨ ਨੂੰ ਵੀ ਨੁਕਸਾਨ ਹੋ ਰਿਹਾ ਹੈ, ਜਦੋਂ ਕਿ ਆਸਟ੍ਰੇਲੀਆ ਬੀਜਿੰਗ ਦੇ ਦਬਦਬੇ ਅੱਗੇ ਝੁਕਣ ਦੇ ਕੋਈ ਸੰਕੇਤ ਨਹੀਂ ਦਿਖਾ ਰਿਹਾ ਹੈ। Result of the patient, calibrated and deliberate approach that we have to the relationship with China. We want to make sure that any impediments between our trade are removed. We will always raise the issues of Australian citizens. We should cooperate with China where we can, disagree where we must, and engage in our national interest. ਫਲਸਤੀਨੀ ਰਾਜਦੂਤ ਰਿਆਦ ਮਨਸੂਰ ਨੇ ਕਿਹਾ ਹੈ ਕਿ ਇਸਲਾਮਿਕ ਸਹਿਯੋਗ ਸੰਗਠਨ ਦੇ ਮੈਂਬਰ ਫਲਸਤੀਨੀ ਲੋਕਾਂ ਪ੍ਰਤੀ ਏਕਤਾ ਅਤੇ ਸਮਰਥਨ ਦਾ ਪ੍ਰਦਰਸ਼ਨ ਕਰਨ ਅਤੇ ਜਨਰਲ ਅਸੈਂਬਲੀ ਦੇ ਵਿੱਚ ਮਤੇ ਨੂੰ ਲਾਗੂ ਕਰਨ ਦੀ ਮੰਗ ਕਰਨ ਲਈ ਇਕਜੁੱਟ ਹਨ।
ਰਾਜਦੂਤ ਮਨਸੂਰ ਨੇ ਕਿਹਾ ਹੈ ਕਿ ਸੁਰੱਖਿਆ ਪਰਿਸ਼ਦ ਸਮੂਹਿਕ ਤੌਰ ਉੱਤੇ ਕੰਮ ਕਰਨ ਦੇ ਵਿੱਚ ਅਸਮਰਥ ਹੈ। ਜਦੋਂ ਵੀ ਕੋਈ ਜੰਗ ਹੁੰਦੀ ਹੈ ਤਾਂ ਅੰਤਰਰਾਸ਼ਟਰੀ ਸ਼ਾਂਤੀ ਅਤੇ ਸੁਰੱਖਿਆ ਬਣਾਈ ਰੱਖਣ ਵਿੱਚ ਸੁਰੱਖਿਆ ਪਰਿਸ਼ਦ ਕਾਮਯਾਬ ਨਹੀਂ ਹੁੰਦਾ। This is a large delegation. In fact, all the members of the Organization of Islamic Conference decided in a meeting to have a press conference to show, number one, the unity of the group, as we have done in the past with regard to the Arab group, to show that the group is united in demonstrating solidarity and support to the Palestinian people and demanding the implementation of the resolution in the General Assembly calling for the three objectives that we are united around. Number one, immediate ceasefire to save lives. Number two is to have humanitarian assistance of a scale of a minimum of 100 truckloads of assistance to our people. We were told by our brothers in Egypt that yesterday we reached 102 truckloads. Gaza deserves to have hundreds of truckloads of humanitarian assistance. And the third objective of to stop the crime against humanity of forced transfer. So that we decided in the OIC that we will continue our collective effort in so many different ways to speak to you as a media, to do things inside the different committees of the United Nations, because there are votings on resolutions related to Palestine, to show support and endorsement as usual, but this time more forcefully. And also we are engaging the President of the General Assembly. We will meet with him soon. ਮੈਕਸੀਕੋ ਵਿੱਚ ਤੂਫਾਨ ਓਟਿਸ ਦੀ ਤਬਾਹੀ ਤੋਂ ਬਾਅਦ ਪਾਣੀ ਦੀ ਇੱਕ ਬੂੰਦ ਵੀ ਨਹੀਂ ਹੈ ਅਤੇ ਹੁਣ ਬਰਸਾਤੀ ਪਾਣੀ ਨੂੰ ਲੋਕ ਆਪਣੇ ਰੋਜ਼ਮਰਾ ਦੇ ਕੰਮਾਂ ਲਈ ਵਰਤ ਰਹੇ ਨੇ। ਐਕਾਪੁਲਕੋ ਦੇ ਵਿੱਚ ਲੋਕ ਮੀਂਹ ਦੇ ਪਾਣੀ ਨੂੰ ਕੱਪੜੇ ਧੋਣ ਲਈ ਇਸਤੇਮਾਲ ਕਰ ਰਹੇ ਨੇ। ਮੈਕਸੀਕਨ ਸਰਕਾਰ ਨੇ ਤੂਫਾਨ ਦੇ ਪੀੜਤਾਂ ਲਈ 3.5 ਬਿਲੀਅਨ ਦੀ ਸਹਾਇਤਾ ਅਤੇ ਪੁਨਰ ਨਿਰਮਾਣ ਯੋਜਨਾ ਦਾ ਐਲਾਨ ਕੀਤਾ। ਤੂਫਾਨ ਓਟਿਸ ਨੇ ਅਕਾਪੁਲਕੋ ਦੇ ਬੀਚ ਸ਼ਹਿਰ ਨੂੰ ਤਬਾਹ ਕਰ ਦਿੱਤਾ। ਓਟਿਸ ਨੇ ਸ਼੍ਰੇਣੀ 5 ਦੇ ਤੂਫਾਨ ਵਜੋਂ ਤਬਾਹੀ ਮਚਾਈ। ਤਟਵਰਤੀ ਖੇਤਰ ਪੂਰੀ ਤਰ੍ਹਾਂ ਤਬਾਹ ਹੋ ਗਏ ਨੇ। ਇਹ ਤੂਫਾਨ ਇੰਨਾ ਜ਼ਬਰਦਸਤ ਸੀ ਕਿ ਇਸ ਨੇ ਲੋਕਾਂ ਦੇ ਘਰਾਂ, ਬਾਹਰ ਖੜੇ ਵਾਹਨਾਂ, ਬਿਜਲੀ ਦੇ ਖੰਭਿਆਂ, ਦਰਖਤਾਂ ਅਤੇ ਮੋਬਾਈਲ ਟਾਵਰਾਂ ਨੂੰ ਵੀ ਕਾਫੀ ਨੁਕਸਾਨ ਪਹੁੰਚਾਇਆ। ਇਸ ਕਾਰਨ ਸੜਕੀ ਅਤੇ ਹਵਾਈ ਸੰਪਰਕ ਵਿੱਚ ਵਿਘਨ ਪਿਆ ਹੈ, ਯਾਨੀ ਕਿ ਰੁਕਾਵਟ ਹੋਈ ਹੈ। ਕਰੀਬ 9 ਲੱਖ ਦੀ ਆਬਾਦੀ ਵਾਲਾ ਸ਼ਹਿਰ ਅਕਾਪੁਲਕੋ ਤੂਫਾਨ ਕਾਰਨ ਤਬਾਹ ਹੋ ਗਿਆ। ਦਰਖਤ ਡਿੱਗਣ ਅਤੇ ਜ਼ਮੀਨ ਖਿਸਕਣ ਕਾਰਨ ਕਈ ਸੜਕਾਂ ਬੰਦ ਹੋ ਗਈਆਂ। ਮੈਕਸੀਕੋ ਵਿੱਚ ਤੂਫਾਨ ਓਟਿਸ ਕਾਰਨ 43 ਲੋਕਾਂ ਦੀ ਮੌਤ ਹੋਣ ਦਾ ਅੰਕੜਾ ਸਾਹਮਣੇ ਆਇਆ ਹੈ। ਇਸ ਤੂਫਾਨ ਦੇ ਵਿੱਚ 80% ਹੋਟਲ ਤਬਾਹ ਹੋ ਗਏ ਨੇ। ਤੂਫਾਨ ਨੇ ਤਟਵਰਤੀ ਖੇਤਰਾਂ ਨੂੰ ਕਾਫੀ ਪ੍ਰਭਾਵਿਤ ਕੀਤਾ ਹੈ। ਅਕਾਪੁਲਕੋ ਵਿੱਚ ਰਿਸ਼ਤੇਦਾਰਾਂ ਨੇ ਆਪਣੇ ਅਜ਼ੀਜ਼ਾਂ ਦਾ ਅੰਤਿਮ ਸੰਸਕਾਰ ਕੀਤਾ। ਇਸ ਦੌਰਾਨ ਸਰਕਾਰੀ ਕਰਮਚਾਰੀਆਂ ਅਤੇ ਵਲੰਟੀਅਰਾਂ ਵਰਕਰਾਂ ਨੇ ਸ਼ਕਤੀਸ਼ਾਲੀ ਸ਼੍ਰੇਣੀ 5 ਦੇ ਚੱਕਰਵਾਤ ਕਾਰਨ ਸੜਕਾਂ ਉੱਤੇ ਜਾਮ ਹੋਏ ਮਲਬੇ ਅਤੇ ਗੰਦਗੀ ਨੂੰ ਸਾਫ਼ ਕੀਤਾ। ਭਾਰਤ ਦੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਸ਼੍ਰੀਲੰਕਾ ਦੌਰੇ ਉੱਤੇ ਹੈ। ਦੋਵਾਂ ਦੇਸ਼ਾਂ ਵਿੱਚ ਦੁਵੱਲੇ ਸਬੰਧਾਂ ਨੂੰ ਲੈ ਕੇ ਚਰਚਾ ਹੋਈ। ਇਸ ਦੇ ਵਿੱਚ ਨਿਰਮਲਾ ਸੀਤਾਰਮਨ ਵੱਲੋਂ ਕਰਜ਼ੇ ਦੇ ਪੁਨਰਗਠਨ ਬਾਰੇ ਚਰਚਾ ਉੱਤੇ ਮਿਲ ਕੇ ਕੰਮ ਕਰਨ ਅਤੇ ਆਰਥਿਕ ਰਿਕਵਰੀ ਲਈ ਸ਼੍ਰੀਲੰਕਾ ਨੂੰ ਸਮਰਥਨ ਦੇਣ ਦਾ ਭਰੋਸਾ ਦਿੱਤਾ ਗਿਆ। ਸੀਤਾਰਮਨ ਨੇ ਐਲਾਨ ਕਰਦੇ ਹੋਏ ਕਿਹਾ ਹੈ ਕਿ ਜਲਦੀ ਹੀ ਇਸ ਦੇਸ਼ ਵਿੱਚ ਯੂਨੀਫਾਈਡ ਪੇਮੈਂਟਸ ਇੰਟਰਫੇਸ ਲਾਂਚ ਕੀਤਾ ਜਾਵੇਗਾ। ਹੁਣ ਜਲਦੀ ਹੀ ਸ਼੍ਰੀਲੰਕਾ ਦਾ ਨਾਮ ਵੀ UPI ਨਾਲ ਜੁੜਨ ਜਾ ਰਿਹਾ ਹੈ। I'll start with being thankful to the chambers of commerce and industry, that is the CIA and the FICCI, for readily agreeing to come along during this visit of mine, and the other delegations who have come, being invited by the High Commissioner and also by the teams of the MEA and so on. So, first of all, thank you for doing this. I'm indeed grateful also to the Chamber of Commerce of Ceylon for
presenting here, being present here and presenting some of your top business houses to speak and to voice the concerns. The intention of such a meeting is that. And here we start from a very strong footing. In July, when the President of Sri Lanka had visited India, together with Prime Minister Modi, they had declared or issued a vision statement, which was briefly recalled by one of the speakers. It essentially covers many of the areas which each one of you all have spoken about. And those are the areas in which India and Sri Lanka stand to benefit by greater cooperation. We need to have common areas quickly identified. We don't have time to lose. And why do I say that? India is growing fast. It's the fastest growing economy. We are showing macroeconomic fundamentals which are absolutely strong. And on that, we are able to rapidly build confidence and grow faster. Now, Sri Lanka needs that. ਆਸਟ੍ਰੇਲੀਆਈ ਸਰਕਾਰ ਨੇ 16,000 ਘੋੜਿਆਂ ਨੂੰ ਗੋਲੀ ਮਾਰਨ ਦਾ ਹੁਕਮ ਦਿੱਤਾ ਹੈ। ਨਿਊ ਸਾਊਥ ਵੇਲਜ਼ ਸਰਕਾਰ ਨੇ ਕਿਹਾ ਹੈ ਕਿ ਆਸਟ੍ਰੇਲੀਆ ਦੇ ਕੋਸਿਸਜ਼ਕੋ ਨੈਸ਼ਨਲ ਪਾਰਕ ਵਿੱਚ ਲਗਭਗ 19,000 ਜੰਗਲੀ ਘੋੜੇ ਹਨ, ਜਿਨ੍ਹਾਂ ਨੂੰ ਬਰਮਬੀਜ਼ ਕਿਹਾ ਜਾਂਦਾ ਹੈ। 2027 ਤੱਕ ਇਹਨਾਂ ਦੀ ਗਿਣਤੀ ਘਟਾ ਕੇ 3,000 ਕਰਨ ਦੀ ਯੋਜਨਾ ਬਣਾਈ ਜਾ ਰਹੀ ਹੈ। ਨਿਊ ਸਾਊਥ ਵੇਲਜ਼ ਦੇ ਵਾਤਾਵਰਣ ਮੰਤਰੀ ਪੈਨੀ ਸ਼ਾਰਪ ਨੇ ਕਿਹਾ ਹੈ ਕਿ ਘੋੜਿਆਂ ਦੀ ਗਿਣਤੀ ਘਟਾਉਣ ਲਈ ਕਈ ਉਪਾਅ ਕੀਤੇ ਗਏ ਨੇ। ਇਹਨਾਂ ਜੰਗਲੀ ਘੋੜਿਆਂ ਨੂੰ ਹੌਲੀ-ਹੌਲੀ ਮਾਰਿਆ ਜਾ ਰਿਹਾ ਹੈ ਅਤੇ ਕਿਸੇ ਹੋਰ ਥਾਂ ਉੱਤੇ ਸ਼ਿਫਟ ਕੀਤਾ ਜਾ ਰਿਹਾ ਹੈ, ਪਰ ਇਹ ਉਪਾਅ ਕਾਫੀ ਨਹੀਂ ਨੇ। ਮੰਤਰੀ ਨੇ ਕਿਹਾ ਹੈ ਕਿ ਜੰਗਲੀ ਘੋੜਿਆਂ ਦੀ ਵੱਡੀ ਗਿਣਤੀ ਵਾਤਾਵਰਣ ਲਈ ਖਤਰਾ ਹੈ, ਇਸ ਲਈ ਸਾਨੂੰ ਕੁਝ ਕਰਨਾ ਹੋਵੇਗਾ। ਪਿਛਲੇ 20 ਸਾਲਾਂ ਵਿੱਚ ਇਹਨਾਂ ਘੋੜਿਆਂ ਦੀ ਗਿਣਤੀ ਵਿੱਚ ਤੇਜ਼ੀ ਨਾਲ ਵਾਧਾ ਹੋਇਆ ਅਤੇ ਇਹ ਦੇਸੀ ਪਸ਼ੂਆਂ ਦੇ ਘਰ ਤਬਾਹ ਕਰ ਦਿੰਦੇ ਨੇ। ਨਿਊ ਸਾਊਥ ਵੇਲਜ਼ ਦੀ ਸਰਕਾਰ ਨੇ ਕਿਹਾ ਹੈ ਕਿ ਸਾਲ 2020 ਦੇ ਵਿੱਚ ਇਹਨਾਂ ਘੋੜਿਆਂ ਦੀ ਗਿਣਤੀ 14,380 ਸੀ, ਪਰ ਸਾਲ 2022 ਵਿੱਚ ਇਹ ਵੱਧ ਕੇ 18,814 ਹੋ ਚੁੱਕੀ ਹੈ। ਵਾਤਾਵਰਣ ਗਰੁੱਪ ਨੇ ਕਿਹਾ ਹੈ ਕਿ ਜੇਕਰ ਕੁਝ ਸਖਤ ਕਦਮ ਨਾ ਚੁੱਕੇ ਗਏ ਤਾਂ ਇਹਨਾਂ ਦੀ ਗਿਣਤੀ ਵੱਧ ਕੇ 50,000 ਵੀ ਹੋ ਜਾਵੇਗੀ। ਸਰਕਾਰ ਨੇ ਕਿਹਾ ਹੈ ਕਿ ਜੰਗਲੀ ਘੋੜੇ ਪਾਣੀ ਦੇ ਸਰੋਤਾਂ ਅਤੇ ਝਾੜੀਆਂ ਨੂੰ ਲਤਾੜਦੇ ਰਹਿੰਦੇ ਨੇ, ਜਿਸ ਨਾਲ ਵਾਤਾਵਰਣ ਨੂੰ ਬਹੁਤ ਨੁਕਸਾਨ ਹੁੰਦਾ ਹੈ। ਇਹ ਸਥਾਨਕ ਜੰਗਲੀ ਜੀਵ ਜਿਵੇਂ ਕਿ ਕੋਰੋਬਰੋ, ਡੱਡੂ, ਚੌੜੇ ਦੰਦ ਵਾਲੇ ਚੂਹੇ ਅਤੇ ਦੁਰਲੱਭ ਅਲਪਾਈਨ ਆਰਚਿਡ ਨੂੰ ਮਾਰ ਦਿੰਦੇ ਨੇ। ਸਰਕਾਰ ਨੇ ਇਹਨਾਂ ਦੀ ਗਿਣਤੀ ਨੂੰ ਕੰਟਰੋਲ ਕਰਨ ਲਈ ਹਵਾਈ ਸ਼ੂਟਿੰਗ ਦੇ ਹੁਕਮ ਵੀ ਦਿੱਤੇ ਨੇ। ਇਸ ਤੋਂ ਬਾਅਦ ਇਹਨਾਂ ਜੰਗਲੀ ਘੋੜਿਆਂ ਦਾ ਵਧੀਆ ਢੰਗ ਨਾਲ ਪ੍ਰਬੰਧਨ ਕੀਤਾ ਜਾ ਸਕੇਗਾ। ਪਾਕਿਸਤਾਨ ਤਹਿਰੀਕ-ਏ-ਇਨਸਾਫ ਦੇ ਮੁਖੀ ਅਤੇ ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਦੇ ਨਿੱਜੀ ਡਾਕਟਰ ਫੈਜ਼ਲ ਸੁਲਤਾਨ ਨੇ ਕਿਹਾ ਹੈ ਕਿ ਇਸ ਗੱਲ ਦਾ ਕੋਈ ਸਪਸ਼ਟ ਸਬੂਤ ਨਹੀਂ ਹੈ ਕਿ ਇਮਰਾਨ ਖਾਨ ਨੂੰ ਹਿਰਾਸਤ ਦੇ ਵਿੱਚ ਜ਼ਹਿਰ ਦਿੱਤਾ ਜਾ ਰਿਹਾ ਹੈ। ਡਾਕਟਰ ਸੁਲਤਾਨ ਨੇ ਕਿਹਾ ਹੈ ਕਿ ਪੀਟੀਆਈ ਮੁਖੀ ਨਾ ਤਾਂ ਜ਼ਹਿਰ ਦੇ ਪ੍ਰਭਾਵ ਹੇਠ ਸਨ ਅਤੇ ਨਾ ਹੀ ਉਹਨਾਂ ਨੂੰ ਕੋਈ ਜ਼ਹਿਰ ਦਿੱਤਾ ਗਿਆ ਹੈ ਅਤੇ ਉਹਨਾਂ ਨੇ ਮੀਟਿੰਗ ਦੌਰਾਨ ਇਮਰਾਨ ਖਾਨ ਨੂੰ ਸਿਹਤਮੰਦ ਵੇਖਿਆ ਹੈ। ਉਹਨਾਂ ਕਿਹਾ ਹੈ ਕਿ ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਬਿਲਕੁਲ ਸਿਹਤਮੰਦ ਨੇ। ਇਸ ਦੌਰਾਨ ਸਾਂਝੀ ਜਾਂਚ ਟੀਮ ਸਾਹਮਣੇ ਆਪਣਾ ਬਿਆਨ ਦਰਜ ਕਰਵਾਉਂਦੇ ਹੋਏ ਪੀਟੀਆਈ ਮੁਖੀ ਨੇ 9 ਮਈ ਦੇ ਹਿੰਸਕ ਦੰਗਿਆਂ ਦੇ ਵਿੱਚ ਆਪਣੀ ਸ਼ਮੂਲੀਅਤ ਤੋਂ ਇਨਕਾਰ ਕੀਤਾ ਅਤੇ ਕਿਹਾ ਹੈ ਕਿ ਇਸ ਘਟਨਾ ਸਮੇਂ ਉਹ ਜੇਲ੍ਹ ਦੇ ਵਿੱਚ ਬੰਦ ਸਨ। ਇਮਰਾਨ ਦਾ ਬਿਆਨ ਉਹਨਾਂ ਦੇ ਵਕੀਲਾਂ ਦੀ ਮੌਜੂਦਗੀ ਵਿੱਚ ਦਰਜ ਕੀਤਾ ਗਿਆ। ਇਮਰਾਨ ਨੂੰ ਅਗਸਤ ਵਿੱਚ ਉਦੋਂ ਹਿਰਾਸਤ ਵਿੱਚ ਲਿਆ ਗਿਆ ਸੀ ਜਦੋਂ ਇੱਕ ਅਦਾਲਤ ਨੇ ਉਹਨਾਂ ਨੂੰ ਪ੍ਰਧਾਨ ਮੰਤਰੀ ਵਜੋਂ 2018-2022 ਦੇ ਕਾਰਜਕਾਲ ਦੌਰਾਨ ਵਿਦੇਸ਼ੀ ਵਿਅਕਤੀਆਂ ਤੋਂ ਪ੍ਰਾਪਤ ਸਰਕਾਰੀ ਤੋਹਫਿਆਂ ਦੀ ਵਿਕਰੀ ਨਾਲ ਸੰਬੰਧਿਤ ਤੋਸ਼ਾਖਾਨਾ ਕੇਸ ਵਿੱਚ 3 ਸਾਲ ਕੈਦ ਦੀ ਸਜ਼ਾ ਸੁਣਾਈ ਸੀ। ਹਾਲਾਂਕਿ ਇਸਲਾਮਾਬਾਦ ਹਾਈ ਕੋਰਟ ਨੇ ਇਸ ਸਜ਼ਾ ਨੂੰ ਪਲਟ ਦਿੱਤਾ ਸੀ। ਸੋ ਫਿਲਹਾਲ ਦੇ ਲਈ ਵਰਲਡ ਨਿਊਜ਼ ਦੇ ਵਿੱਚ ਇੰਨਾ ਹੀ ਤੇ ਹੁਣ ਮੈਨੂੰ ਇਜਾਜ਼ਤ ਦਿਓ। ਧੰਨਵਾਦ।